सब तो पहला तुहाडा सारयां दा इस प्रेस कॉन्फ्रेंस प्रेस मिलनी च आम आदमी पार्टी वालों स्वागत तुहानू सारयां नू जी आयां नू और तुहाडा नाल ही धन्नवाद सारयां दा। अजकल पिछले दो दिन तो आपां देख रहे हैं जिस दिन तो पंजाब दे माणयोग मुख्यमंत्री सरदार भगवंत सिंह मान होना ने अपने एक सीनियर कुलीग नूं करप्शन दे कारण कैबिनेट चो बाहर दा रस्ता दिखाया ते पंजाब च और सारे देश च एक डिबेट चली हुई है करप्शन नूं लैके भ्रष्टाचार नूं लैके भ्रष्टाचार दे सफाए नूं लैके क्योंकि जो असीं सारा इतिहास परचोलदे हां ते दो इंपोर्टेंट जिहड़ियां गल्लां सब तो सामने आउंदियां भ्रष्टाचार नूं लैके एक ते माणयोग अरविंद केजरीवाल जी ने जो 2015 च अपने मंत्री नूं बाहर दा रस्ता दिखाया सी दूसरा पंजाब दे माणयोग मुख्यमंत्री सरदार भगवंत सिंह मान होना ने सरकार बनन तो दो महीने दे अंदर अंदर अपने सीनियर वजीर नूं 1% कमीशन मंगण दे दोष च बाहर दा रस्ता दिखाया और कानूनी कार्रवाई भी की। हुण कांग्रेस की जिहड़ी लंबा टाइम जिन्हें राज कीता है पंजाब ते लंबा रजीम रहा है कांग्रेस का और ईवन जिहड़े कैप्टन अमरिंदर सिंह है वो एक लंबा टाइम पंजाब के मुख्यमंत्री रहे आ उन्हां च और उन्हां दे सीनियर कुलीग सुखजिंदर सिंह रंधावा होने एक दूसरे नूं वंगारी जांदे आ ट्रुथ एंड डेयर की गेम खेड रही है कांग्रेस सिस्टम पंजाब च। कैप्टन अमरिंदर सिंह वंगार रहा सुखजिंदर रंधावे नूं ते रंधावा साहब वंगार रहा कैप्टन अमरिंदर सिंह नूं कि तुहाडे टाइम यानी कि कांग्रेस दे टाइम जिहड़े कांग्रेस दे सीनियर वजीरां ने लीडरां ने करप्शन कीती सी भ्रष्टाचार कीता सी लुट खसुट कीती सी ਉਹਨੂੰ ਸਬੂਤਾਂ ਸਹਿਤ ਜਨਤਕ ਕੀਤਾ ਜਾਵੇ। ਪਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਆਪ ਨੂੰ ਬੜਾ ਦੇ ਆਪਣਾ ਰਾਸ਼ਟਰਵਾਦੀ ਮੰਨਦੇ ਆ ਔਰ ਈਵਨ ਹੀ ਵਾਜ ਏ ਐਕਸ ਸੀਨੀਅਰ ਆਫੀਸਰ ਆਫ ਇੰਡੀਅਨ ਆਰਮੀ ਹਿੰਦੁਸਤਾਨ ਦੇ ਭਾਰਤ ਦੀ ਸੈਨਾ 'ਚ ਉਹਨਾਂ ਨੇ ਵੱਡੇ ਅਹੁਦਿਆਂ 'ਤੇ ਕੰਮ ਕੀਤਾ ਹੈ। ਉਹ ਕਹਿ ਰਿਹਾ ਵੀ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਜੀ ਮੈਨੂੰ ਬੁਲਾਉਣ ਅਤੇ ਫਿਰ ਮੈਂ ਉਹਨਾਂ ਨੂੰ ਸਬੂਤ ਦੇਵਾਂ। ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਇਹ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਦੇ 9.5 ਸਾਲ ਤੋਂ ਵੱਧ ਟਾਈਮ ਮੁੱਖ ਮੰਤਰੀ ਰਹੇ ਆ ਕਿਉਂ ਨਹੀਂ ਤੁਸੀਂ ਜੇ ਤੁਹਾਡੇ ਕੋਲ ਸਬੂਤ ਹੈ ਜਿਹੜਾ ਤੁਸੀਂ ਵਾਰ ਵਾਰ ਕਹਿ ਰਹੇ ਹੋ ਮੇਰੇ ਕੋਲ ਫਾਈਲਾਂ ਹੈ ਕਾਂਗਰਸ ਦੇ ਟਾਈਮ ਜਿਹੜੇ ਵਜ਼ੀਰਾਂ ਨੇ ਜਿਹੜੇ ਮੰਤਰੀਆਂ ਨੇ करप्शन की है भ्रष्टाचार किया है घपले किए उन्होंने एविडेंस विद सबूत जेड़े आ पंजाब सरकार की कंसर्न एडमिनिस्ट्रेशन पुलिस नूं क्यों नहीं दे देंदे। जे कैप्टन अमरिंदर सिंह वाकई पंजाब हितैषी समझते अपने आप नूं हालांकि कैप्टन अमरिंदर सिंह ने पंजाब के लोगों नाल बहुत दगा कमाया है। मैं उन्होंने बेनती करूंगा कि हुण ते तुसी कोई मुख्यमंत्री भी नहीं बनना हुण ते ताड़ी कोई MLA दी आंकड़िया की भी कोई दौड़ नहीं है कि इन्ने MLA अपने वाल करने आ कांग्रेस च मुख्यमंत्री बनना या कोई दावा करना है। कैप्टन अमरिंदर सिंह प्लीज हुण तुसी जिहड़े ताड़े को सबूत है पंजाब के हित वास्ते पंजाब के लोगों की नज़र च पंजाब दी लोकां दी नजरां च अपने आप नूं थोड़ा बहुत भी सहानुभूति लैण लई या हमदर्दी लैण लई उह सबूत जिहड़े आ पंजाब दी पुलिस नूं दित्ते जाण पंजाब दी कंसर्न अथॉरिटी नूं दित्ते जाण ताकि उस ते पंजाब सरकार इमीजिएटली एक्शन भी लवे और तुहाडा भी किते ना किते पंजाब दे लोकां च ये अक्स जावे भी वाकई तुसी अपनी राजनीति दे अंतिम टाइम च
ਪੰਜਾਬ ਦੇ ਭਲੇ ਲਈ ਕੁਝ ਚੰਗੇ ਕੰਮ ਕੀਤੇ ਆ। ਸੋ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮੈਂ ਬੇਨਤੀ ਕਰੂੰਗਾ ਔਰ ਰੰਧਾਵਾ ਸਾਹਿਬ ਨੂੰ ਵੀ ਨਾਲ, ਰੰਧਾਵਾ ਸਾਹਿਬ ਵੀ ਡਿਪਟੀ ਮੁੱਖ ਮੰਤਰੀ ਰਹੇ ਆ, ਕਿ ਇੱਕ ਦੂਜੇ ਤੇ ਦੋਸ਼ਾਰੋਪਣ ਕਰਨ ਦੀ ਬਜਾਏ ਪੰਜਾਬ ਹਿੱਤ ਵਾਸਤੇ, ਪੰਜਾਬ ਦੇ ਲੋਕਾਂ ਦੇ ਹਿੱਤ ਵਾਸਤੇ, ਅਗਰ ਵਾਕਈ ਤੁਸੀਂ ਸਮਝਦੇ ਹੋ ਕਿ ਤੁਸੀਂ ਪੰਜਾਬ ਹਿਤੈਸ਼ੀ ਹੋ, ਅਗਰ ਵਾਕਈ ਕੈਪਟਨ ਅਮਰਿੰਦਰ ਸਿੰਘ ਔਰ ਸੁਖਜਿੰਦਰ ਸਿੰਘ ਰੰਧਾਵਾ ਇਹ ਸਮਝਦੇ ਆ ਕਿ ਉਹ ਕਰਪਸ਼ਨ ਦੇ ਖਿਲਾਫ ਜਿਹੜੀ ਲੜਾਈ ਮਾਨ ਸਾਹਿਬ ਲੜ ਰਹੇ ਆ, ਜਿਹੜੀ ਐਂਟੀ ਕਰਪਸ਼ਨ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ, ਉਸ ਲੜਾਈ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤੇ ਤੁਸੀਂ ਜਿਹੜੇ ਤੁਹਾਡੇ ਕੋਲ ਸਬੂਤ ਹੈ, ਤੁਹਾਡੇ ਕੋਲ ਜਿਹੜੇ ਐਵੀਡੈਂਸ ਹੈ, ਜਿਹੜੇ ਕਾਂਗਰਸ ਦੇ ਮੰਤਰੀਆਂ ਨੇ ਘਪਲੇ ਘੁਟਾਲੇ ਕੀਤੇ ਆ, ਉਹ ਐਵੀਡੈਂਸ ਪੰਜਾਬ ਪੁਲਿਸ ਨੂੰ ਦਿਓ, ਫਿਰ ਅਗਰ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਮਾਨ ਸਾਹਿਬ ਕੋਈ ਐਕਸ਼ਨ ਨਹੀਂ ਲੈਂਦੇ, ਤੇ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਵਾਬ ਦੇਓ। ਇਸ ਕਰਕੇ ਇਹ ਟਰੁੱਥ ਐਂਡ ਡੇਅਰ ਦੀ ਗੇਮ ਖੇਡਣੀ ਛੱਡੋ, ਇੱਕ ਦੂਜੇ ਨੂੰ ਵੰਗਾਰਨ ਦੀ ਬਜਾਏ ਤੁਸੀਂ ਦੱਸੋ ਕਿ ਜਿਹੜੇ ਮਨਪ੍ਰੀਤ ਸਿੰਘ ਬਾਦਲ ਸਾਹਿਬ ਜਦੋਂ ਫਾਈਨੈਂਸ ਮਿਨਿਸਟਰ ਸੀ, ਉਹਨਾਂ ਨੇ ਆਪ ਕਬੂਲਿਆ ਕਿ ਐਕਸਾਈਜ਼ ਡਿਪਾਰਟਮੈਂਟ 'ਚ ਘਪਲਾ ਹੁੰਦਾ ਹੈ, ਔਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ। ਰਾਜਾ ਵੜਿੰਗ ਜੀ ਜਿਹੜੇ ਮੌਜੂਦਾ ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਨੇ ਐਜ ਏ ਟਰਾਂਸਪੋਰਟ ਮਿਨਿਸਟਰ ਆਪ ਕਬੂਲਿਆ ਸੀ ਕਿ ਟਰਾਂਸਪੋਰਟ ਨੂੰ ਬਿਫੋਰ ਰਾਜਾ ਅਮਰਿੰਦਰ ਸਿੰਘ ਦੇ ਚਾਰ ਸੰਭਾਲਣ ਤੋਂ ਪਹਿਲਾਂ ਪੰਜਾਬ ਦੇ ਟਰਾਂਸਪੋਰਟ ਮਹਿਕਮੇ 'ਚ ਵੀ ਬਹੁਤ ਸਾਰੇ ਇਰੈਗੂਲਰਟੀਜ਼ ਹੋਈਆਂ, ਕਰਪਸ਼ਨ ਹੋਈ ਆ, ਭ੍ਰਿਸ਼ਟਾਚਾਰ ਹੋਇਆ, ਅਤੇ ਰਾਜਾ ਵੜਿੰਗ ਜੀ ਦੱਸੋ, ਆ ਕੇ ਸਬੂਤ ਦਿਓ। ਸੁਖਜਿੰਦਰ ਰੰਧਾਵਾ ਸਾਹਿਬ ਤੁਸੀਂ ਕਹਿ ਰਹੇ ਹੋ ਵਾਰ ਵਾਰ ਜਿਹੜੇ ਇਲੀਗਲ ਮਾਈਨਿੰਗ ਲਈ ਜ਼ਿੰਮੇਵਾਰ ਹੈ, ਤੁਹਾਡੇ ਕੋਲ ਸਬੂਤ ਹੈ। ਕੈਪਟਨ ਅਮਰਿੰਦਰ ਸਿੰਘ ਵਾਰ ਵਾਰ ਕਹਿ ਰਹੇ ਮੇਰੇ ਕੋਲ ਫਾਈਲਾਂ ਹੈ, ਤੁਸੀਂ ਇਹ ਸਾਰੇ ਐਵੀਡੈਂਸ ਪੰਜਾਬ ਪੁਲਿਸ ਨੂੰ ਦਿਓ, ਤਾਂ ਕਿ ਪੰਜਾਬ 'ਚ, ਪੰਜਾਬ ਦੇ ਵਿੱਚ ਜਿਹੜੀ ਇੱਕ ਨਵੀਂ ਉਮੀਦ ਜਾਗੀ ਹੈ ਮਾਨ ਸਾਹਿਬ ਤੋਂ ਪੰਜਾਬ ਦੇ ਲੋਕਾਂ ਨੂੰ, ਕਿ ਇੱਕ ਸਾਫ ਸੁਥਰਾ ਨਿਜ਼ਾਮ ਜਿਹੜਾ ਦੇ ਰਿਹਾ ਪੰਜਾਬ ਨੂੰ, ਉਸ ਮੁਹਿੰਮ ਦਾ ਹਿੱਸਾ ਬਣੋ। ਤੁਸੀਂ ਆਪਣੇ ਆਪ ਕਹਿੰਦੇ ਹੋ, ਵਾਰ ਵਾਰ ਕੈਪਟਨ ਸਾਹਿਬ ਇਹ ਦਾਅਵਾ ਕਰਦੇ ਆ ਕਿ ਮੈਂ ਤੇ ਬਹੁਤ ਸਾਰੀਆਂ ਦੇਸ਼ ਲਈ, ਪੰਜਾਬ ਲਈ ਲੜਾਈਆਂ ਲੜੀਆਂ, ਮੈਂ ਰਾਸ਼ਟਰਵਾਦੀ ਹਾਂ, ਮੈਂ ਪੰਜਾਬਵਾਦੀ ਹਾਂ, ਮੈਂ ਸੱਚੇ ਦਿਲੋਂ ਪੰਜਾਬ ਦਾ ਭਲਾ ਚਾਹੁੰਦਾ ਹਾਂ, ਅਤੇ ਅਗਰ ਤੁਸੀਂ, ਹਾਲਾਂਕਿ ਤੁਸੀਂ ਆਪਣੇ ਰਜ਼ੀਮ ਦੇ ਟਾਈਮ, ਆਪਣੇ ਰਾਜ ਦੇ ਟਾਈਮ 'ਤੇ ਪੰਜਾਬ ਨਾਲ ਬਹੁਤ ਸਾਰਾ ਦਗਾ ਕਮਾਇਆ, ਅੱਜ ਅਗਰ ਤੁਸੀਂ ਸੋਚਦੇ ਹੋ ਕਿ ਜਾਂਦੇ ਜਾਂਦੇ ਰਾਜਨੀਤੀ 'ਚ ਪੰਜਾਬ ਦੇ ਲੋਕਾਂ ਨੂੰ ਕੁਛ ਭਲਾ, ਪੰਜਾਬ ਦੀਆਂ ਲੋਕਾਂ ਦੀਆਂ ਨਜ਼ਰਾਂ 'ਚ ਆਪਣਾ ਅਕਸ ਸੁਧਾਰਨਾ ਚਾਹੁੰਦੇ ਹੋ, ਤੇ ਸਾਰੇ ਐਵੀਡੈਂਸ ਇਹ ਟੀਵੀ ਚੈਨਲਾਂ 'ਤੇ, ਇਹ ਟਵਿੱਟਰ ਦੇ ਰਾਹੀਂ, ਇਹ ਲੜਾਈ ਝਗੜੇ ਬੰਦ ਕਰਕੇ ਸੀਰੀਅਸਲੀ ਇਸ ਕੰਪੇਨ ਦਾ ਹਿੱਸਾ ਬਣੋ ਔਰ ਐਵੀਡੈਂਸ ਜਾ ਕੇ ਪੰਜਾਬ ਪੁਲਿਸ ਨੂੰ ਦਿਓ, ਤਾਂ ਕਿ ਮਾਣਯੋਗ ਮੁੱਖ ਮੰਤਰੀ ਨੇ ਜਿਹੜੀ ਮੁਹਿੰਮ ਛੇੜੀ ਹੈ, ਔਰ ਅਸੀਂ ਤਾਂ ਵੈਸੇ ਛੱਡਣਾ ਕੋਈ ਨਹੀਂ, ਮਾਨ ਸਾਹਿਬ ਨੇ ਤੇ ਆਪਣਾ ਨਹੀਂ ਛੱਡਿਆ ਅਤੇ ਬਗਾਨਾ ਵੀ ਕੋਈ ਨਹੀਂ ਛੱਡਣਾ, ਕਿਉਂਕਿ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਬੜੀ ਸਪਸ਼ਟ ਹੈ, ਕਰਪਸ਼ਨ ਫਰੀ ਨਿਜ਼ਾਮ, ਪੰਜਾਬ ਦੀ ਜਵਾਨੀ, ਕਿਸਾਨੀ, ਵਪਾਰ ਨੂੰ ਬਚਾਉਣਾ, ਪੰਜਾਬ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਪਜਾਉਣਾ, ਪੰਜਾਬ ਦੇ ਸਾਰੇ ਸਰਮਾਏ ਬਚਾਉਣੇ, ਇਹ ਕਮਿਟਮੈਂਟ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਉਸੇ ਕੰਮ 'ਤੇ ਲੱਗੀ ਹੋਈ ਆ। ਲੇਕਿਨ ਆਹ ਜਿਹੜੇ ਲੋਕਾਂ ਦੀ ਅਸਲੀਅਤ, ਔਰ ਪੰਜਾਬ ਦੇ ਲੋਕ ਵੀ ਤੁਹਾਨੂੰ ਵਾਚ ਕਰ ਰਹੇ ਆ, ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ, ਇਹਨਾਂ ਲੋਕਾਂ ਦੀ ਜਿਹੜੀਆਂ ਕਰਤੂਤਾਂ ਰਹੀਆਂ, ਇਹ ਵਾਰ ਵਾਰ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀ, ਤੁਸੀਂ 9.5 ਸਾਲ ਤੋਂ ਵੱਧ ਮੁੱਖ ਮੰਤਰੀ ਰਹੇ ਹੋ, ਕਿਹੜਾ ਡਿਪਾਰਟਮੈਂਟ ਹੈ ਜਿਹੜੇ ਤੁਹਾਡੇ ਨਿਗਾਹ 'ਚ ਨਾ ਰਿਹਾ ਹੋਵੇ, ਔਰ ਤੁਸੀਂ ਤਾਂ ਆਪ ਕਹਿੰਦੇ ਹੋ ਵੀ ਮੈਂ, ਮੇਰੇ ਕੋਲ ਫਾਈਲਾਂ ਹੈ, ਮੇਰੇ ਕੋਲ ਐਵੀਡੈਂਸ ਹੈ। ਸੋ ਬਜਾਏ ਇੱਥੇ ਰਾਜਨੀਤੀ ਕਰਨ ਦੇ, ਅਗਰ ਸੁਹਰਦੋਂ ਸੱਚੇ ਮਨੋਂ ਪੰਜਾਬ ਲਈ ਕੁਛ ਕਰਨਾ ਚਾਹੁੰਦੇ ਹੋ, ਤਾਂ ਕਾਇੰਡਲੀ ਜਾ ਕੇ ਪੰਜਾਬ ਪੁਲਿਸ ਨੂੰ ਐਵੀਡੈਂਸ ਦਿਓ ਔਰ ਕਰਪਸ਼ਨ ਫਰੀ ਪੰਜਾਬ ਦੀ ਮੁਹਿੰਮ ਦਾ ਹਿੱਸਾ ਬਣੋ। ਅੱਜ ਦਾ ਇਹੀ ਜਿਹੜਾ ਮੇਨ ਮੁੱਦਾ ਸੀ, ਇਸ ਕਰਕੇ ਤੁਹਾਨੂੰ ਬੁਲਾਇਆ। ਤੁਸੀਂ ਸ਼ੁਰੂਆਤ ਜਿਹੜੀ ਕੀਤੀ ਹੈ ਉਹ ਵਿਜੇ ਸਿੰਗਲਾ ਦੇ ਐਪੀਸੋਡ ਤੋਂ ਕੀਤੀ ਹੈ ਕਿ 2% ਜਾਂ 1% ਮੰਗਦੇ ਸੀ, ਜੀ ਜੀ, ਕੀ ਹੁਣ ਵਿਜੇ ਸਿੰਗਲਾ ਆਮ ਆਦਮੀ ਪਾਰਟੀ ਦਾ ਹਿੱਸਾ ਹੈਗੇ? ਦੇਖੋ, ਵਿਜੇਇੰਦਰ ਸਿੰਗਲਾ ਜੀ ਨੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਦੇ, ਵਿਜੇ ਸਿੰਗਲਾ, ਸੋਰੀ ਮੈਂ ਮਾਫੀ ਚਾਹੁੰਦਾ, ਵਿਜੇ
ਵਿਜੇ ਸਿੰਗਲਾ ਜੀ ਜਿਹੜੇ ਹੈਲਥ ਮਿਨਿਸਟਰ ਸੀ ਉਹ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਦੀ ਕੈਬਨਿਟ ਦਾ ਹਿੱਸਾ ਹੁੰਦੇ ਹੋਏ ਉਹਨਾਂ ਨੇ ਕਰਪਸ਼ਨ ਕੀਤੇ ਔਰ ਜਿਸ ਤਰੀਕੇ ਨਾਲ ਉਹ ਮਸਲਾ ਸਾਰਾ ਮੁੱਖ ਮੰਤਰੀ ਜੀ ਦੇ ਧਿਆਨ 'ਚ ਆਇਆ ਇਮੀਡੀਏਟਲੀ ਉਹਨੂੰ ਬਾਹਰ ਦਾ ਰਸਤਾ ਦਿਖਾਇਆ। ਆਉਣ ਵਾਲੇ ਟਾਈਮ 'ਚ ਪਾਰਟੀ ਦੀ ਸੁਪਰੀਮ ਲੀਡਰਸ਼ਿਪ ਪਾਰਟੀ ਦੇ ਪੁਆਇੰਟ ਆਫ ਵਿਊ ਨਾਲ ਜਿਹੜਾ ਜਿਹੜਾ ਫੈਸਲਾ ਲੈਣਾ ਹੋਊਗਾ ਉਹ ਬਿਲਕੁਲ ਦਰੁਸਤ ਬਿਲਕੁਲ ਲਿਆ ਜਾਊਗਾ, ਲੇਕਿਨ ਆਮ ਆਦਮੀ ਪਾਰਟੀ ਕਰਪਸ਼ਨ ਦੇ ਖਿਲਾਫ ਔਰ ਜਿਹੜੇ ਮਾਫੀਆ ਰਾਜ ਕੋਈ ਵੀ ਸਾਡਾ ਲੀਡਰ ਹੋਵੇ, MLA ਹੋਵੇ, ਮੰਤਰੀ ਹੋਵੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਔਰ ਮਾਣਯੋਗ ਮੁੱਖ ਮੰਤਰੀ ਜੀ ਨੇ ਬਿਫੋਰ ਫਾਰਮੇਸ਼ਨ ਆਫ ਕੈਬਨਿਟ ਇਹ ਗੱਲ ਕਹਿਤੀ ਸੀ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਸੋ ਏਜੰਡਾ ਬਿਲਕੁਲ ਸਪਸ਼ਟ ਹੈ। ਦੇਖੋ ਇੱਕ ਗੱਲ ਬੜੀ ਸਪਸ਼ਟ ਹੈ, ਇੱਕ ਜ਼ਿੰਮੇਵਾਰ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਟਰਾਂਸਪੇਰੈਂਸੀ ਨਾਲ ਬਿਨਾਂ ਬਦਲੇ ਦੀ ਭਾਵਨਾ ਤੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਪਣੀ ਕਾਰਗੁਜ਼ਾਰੀ ਵੀ ਰੱਖਣੀ ਅਤੇ ਜਿਹੜੇ ਪੰਜਾਬ ਦੀ ਲੁੱਟ ਖਸੁੱਟ ਲਈ ਹਿੱਸੇਦਾਰ ਜਾਂ ਜ਼ਿੰਮੇਵਾਰ ਰਹੇ ਆ ਉਹਨਾਂ ਦੇ ਕੱਚੇ ਚਿੱਠੇ ਵੀ ਰੱਖਾਂਗੇ। ਆਉਣ ਵਾਲੇ ਟਾਈਮ 'ਚ ਇੱਕ ਇੱਕ ਜਣੇ ਦਾ ਸਾਰੀਆਂ ਚੀਜ਼ਾਂ, ਕਿਉਂਕਿ ਇਹ ਸਾਡਾ ਫਰਜ਼ ਵੀ ਆ, ਸਾਡੀ ਜ਼ਿੰਮੇਵਾਰੀ ਵੀ ਆ, ਔਰ ਇਸੇ ਕਰਕੇ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਨੂੰ ਏਡਾ ਵੱਡਾ ਮੈਂਡੇਟ ਦਿੱਤਾ ਹੈ। ਮੈਂ ਕਦੋਂ ਕਿਹਾ ਨਹੀਂ ਹੈਗੇ, ਮੈਂ ਕੀ ਕਿਹਾ, ਮਾਣਯੋਗ ਮੁੱਖ ਮੰਤਰੀ ਜੀ ਤੇ ਆਲਰੇਡੀ ਪਹਿਲ ਕਰ ਚੁੱਕੇ ਆ, ਬਖਸ਼ਿਆ ਕੋਈ ਜਾਊਗਾ ਨਹੀਂ, ਲੇਕਿਨ ਜਿਹੜੇ ਲੋਕਾਂ ਨੇ ਇੰਨੇ ਇੰਨੇ ਸਾਲ ਰਾਜ ਕੀਤਾ ਪੰਜਾਬ ਤੇ, ਜਿਹੜੇ ਅਸੀਂ ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਆ ਵੀ ਅਸੀਂ ਇੰਡੀਅਨ ਆਰਮੀ 'ਚ ਵੱਡੇ ਵੱਡੇ ਅਫਸਰ ਰਹੇ ਹਾਂ, ਕਰਨਲ ਔਰ ਬ੍ਰਿਗੇਡੀਅਰ ਪਤਾ ਨਹੀਂ ਜਨਰਲ ਰਹੇ ਆ, ਜਿਹੜੇ ਵਾਰ ਵਾਰ ਦੂਜੇ ਦਿਨ ਸਟੇਟਮੈਂਟਾਂ ਦੇ ਕੇ ਸਵਾਲ ਉਠਾਉਂਦੇ ਮਾਨ ਸਾਹਿਬ ਦੀ ਸਰਕਾਰ 'ਤੇ, ਔਰ ਜਿਹੜੇ ਆਪਸ 'ਚ, ਹੁਣ ਮੈਂ ਕੁੱਤਾ ਸ਼ਬਦ ਨਾ ਲੜਾਂ, ਆਪਸ 'ਚ ਲੜ ਰਹੇ ਆ ਸੀਨੀਅਰ ਵਜ਼ੀਰ, ਚਾਹੇ ਰੰਧਾਵਾ ਸਾਹਿਬ ਹੋਣ, ਚਾਹੇ ਬਿੱਲੀ ਅਤੇ ਕੁੱਤੇ ਦੀ ਲੜਾਈ ਵਰਗੀ ਗੱਲ ਹੈ, ਪਰ ਮੈਂ ਇਹ ਵਰਤਣਾ ਨਹੀਂ ਚਾਹੁੰਦਾ ਸ਼ਬਦ, ਇਹ ਚੀਜ਼ ਤੋਂ ਮੈਂ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਇਸ ਤੋਂ ਬਚਣ ਦੀ ਬਜਾਏ, ਤੁਸੀਂ ਤੁਹਾਡੇ ਕੋਲ ਜਿਹੜੇ ਐਵੀਡੈਂਸ ਹੈ ਉਹ ਰੱਖੋ, ਪੰਜਾਬ ਸਰਕਾਰ 'ਤੇ ਆਲਰੇਡੀ ਲੱਗੀ ਹੋਈ ਹੈ ਆਪਣੇ ਘਰ। ਦੇਖੋ ਜਿਹੜੇ ਬਾਜਵਾ ਸਾਹਿਬ ਜਿਹੜਾ ਪਰਿਵਾਰ ਆਪਣੇ ਰਾਜਨੀਤਿਕ ਹਿੱਤ ਵਾਸਤੇ ਜਿਹੜੇ ਇੱਕ ਛੱਤ ਦੇ ਥੱਲੇ ਰਹਿੰਦੇ ਹੋਏ ਦੋ ਦੋ ਪਾਰਟੀਆਂ ਦੇ ਝੰਡੇ ਸਿਰਫ ਤੇ ਸਿਰਫ ਆਪਣਾ ਰਾਜਨੀਤਿਕ ਨਿਜ਼ਾਮ ਬਚਾਉਣ ਵਾਸਤੇ, ਸਿਰਫ ਤੇ ਸਿਰਫ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਇਹ ਬੇਬੁਨਿਆਦ ਗੱਲਾਂ ਕਰਦੇ ਆ, ਕਿਉਂ ਨਹੀਂ ਧਰਮਸੋਤ ਦੇ ਵਾਸਤੇ ਗੱਲ ਕਰਦੇ, ਕਿਉਂ ਨਹੀਂ ਰਾਣਾ ਗੁਰਜੀਤ ਬਾਰੇ ਗੱਲ ਕਰਦੇ, ਕਿਉਂ ਨਹੀਂ ਜਿਹੜਾ ਸਿਟੀ ਸੈਂਟਰ ਸਕੈਮ ਹੋਇਆ ਉਹਦੇ ਬਾਰੇ ਗੱਲ ਕਰਦੇ, ਕਿਉਂ ਨਹੀਂ ਜਿਹੜਾ ਸ਼ਰਾਬ ਐਕਸਾਈਜ਼ ਮਾਫੀਆ ਦੀ ਗੱਲ ਮਨਪ੍ਰੀਤ ਸਿੰਘ ਬਾਦਲ ਨੇ ਕਾਂਗਰਸ ਸਰਕਾਰ 'ਚ ਕੀਤੀ ਸੀ, ਬਾਜਵਾ ਸਵਾਲ ਉਠਾਉਂਦੇ, ਇਹਨਾਂ ਨੇ ਤਾਂ ਆਪ ਕੁਛ ਕੀਤਾ ਨਹੀਂ। ਅਤੇ ਜੇ ਅੱਜ ਇਤਿਹਾਸਿਕ ਪਹਿਲ ਮਾਣਯੋਗ ਮਾਨ ਸਾਹਿਬ ਨੇ ਕੀਤੀ ਆ ਮੁੱਖ ਮੰਤਰੀ ਜੀ ਨੇ, ਅਤੇ ਇਹਨਾਂ ਨੂੰ ਤਾਂ ਮੁਸ਼ਕਲਾਂ, ਇਹਨਾਂ ਨੂੰ ਤਾਂ ਪ੍ਰੋਬਲਮ ਹੋਣੀ, ਉਹਦਾ ਕਾਰਨ ਹੈ ਕਿਉਂਕਿ ਇਹਨਾਂ ਲੋਕਾਂ ਨੂੰ ਆਦਤ ਨਹੀਂ ਆ, ਇਹ ਤਾਂ ਹਿੱਸੇਦਾਰੀਆਂ 'ਚ ਪੰਜਾਬ ਨੂੰ ਲੁੱਟ ਰਹੇ ਸੀ, ਇਹਨਾਂ ਨੇ ਤਾਂ ਪੀੜ੍ਹੀ ਦਰ ਪੀੜ੍ਹੀ ਠੇਕਾ ਲੈ ਰੱਖਿਆ ਸੀ ਪੰਜਾਬ ਨੂੰ ਲੁੱਟਣ ਦਾ ਔਰ ਰਾਜ ਕਰਨ ਦਾ, ਇਹਨਾਂ ਦੀ ਰੋਜ਼ੀ ਰੋਟੀ ਤਾਂ ਸਵਾਲ ਬਣ ਗਿਆ, ਹੁਣ ਇਹਨਾਂ ਦੇ ਨਿਜ਼ਾਮ ਖੁੱਸ ਗਿਆ, ਇਸ ਕਰਕੇ ਬੇਬੁਨਿਆਦ ਗੱਲਾਂ ਕਰਦੇ ਆ। ਸਾਰਾ ਮੁਲਕ, ਸਾਰਾ ਪੰਜਾਬ ਮਾਨ ਸਾਹਿਬ ਦੇ ਇਸ ਐਕਸ਼ਨ 'ਤੇ ਐਪਰੀਸ਼ੀਏਟ ਕਰ ਰਿਹਾ ਔਰ ਨਾਲ ਹੈ ਇਸ ਮੁਹਿੰਮ 'ਚ। ਮੈਂ ਤਾਂ ਪਹਿਲਾਂ ਹੀ ਕਹਿਤਾ, ਮੈਂ ਕੀ ਕਿਹਾ, ਦੇਖੋ ਹੈਲਥ ਮਿਨਿਸਟਰ ਬਲਬੀਰ ਸਿੱਧੂ 'ਤੇ ਦੋਸ਼ ਹੈ, ਰਾਜਾ ਵੜਿੰਗ ਜੀ ਕਹਿੰਦੇ ਸੀ ਟਰਾਂਸਪੋਰਟ ਮਹਿਕਮੇ 'ਚ, ਅੱਜ ਟਰਾਂਸਪੋਰਟ ਦਾ ਤਾਂ ਅੱਜ ਤੁਹਾਨੂੰ ਇੱਕ ਆਂਕੜਾ ਦੇ ਦੇਣਾ, ਅੰਮ੍ਰਿਤਸਰ 'ਚ ਵੀ ਦੁੱਗਣੀ ਇਨਕਮ ਹੋ ਗਈ ਜਿਹੜੀ ਬੱਸ ਸਟੈਂਡ ਦੀ, ਉਹ ਇੱਕੋ ਡਿਪੋ ਦੀ ਗੱਲ ਕਰ ਰਿਹਾ, ਅੰਮ੍ਰਿਤਸਰ ਡਿਪੋ ਦੀ। ਸੋ ਇੱਕ ਟਰਾਂਸਪਰੈਂਟ ਨਿਜ਼ਾਮ ਦੇਣਾ ਸਾਡੀ ਕਮਿਟਮੈਂਟ ਹੈ, ਬਖਸ਼ਿਆ ਕੋਈ ਨਹੀਂ ਜਾਊਗਾ, ਲੇਕਿਨ ਬਦਲੇ ਦੀ ਭਾਵਨਾ ਨਾਲ ਨਹੀਂ ਕੋਈ ਕੰਮ ਹੋਊਗਾ, ਔਰ ਪ੍ਰੋਪਰ ਐਵੀਡੈਂਸ ਨਾਲ ਪ੍ਰੂਵ ਨਾ ਹੋਊਗਾ, ਕਾਨੂੰਨ ਦੇ ਹਿਸਾਬ ਨਾਲ ਹੋਊਗਾ। ਜਿਹੜਾ 6 ਫੇਜ਼ ਵਾਲਾ ਹਸਪੀਟਲ ਮੈਡੀਕਲ ਕਾਲਜ ਬਣ ਰਿਹਾ ਹੈ ਉਸ ਨੂੰ ਸ਼ਿਫਟ ਕੀਤਾ ਜਾਵੇ,
ਜੀ ਉਹਦੇ ਪਿੱਛੇ ਵੀ ਇਹ ਚੱਲ ਰਿਹਾ ਸੀਗਾ ਕਿ ਕਿਸੇ ਉਹਨਾਂ ਦੇ ਰੀਅਲ ਐਸਟੇਟ ਬਿਲਡਰ ਨਾਲ मानयोग मुख्यमंत्री जी ने ऑलरेडी किया कह दिता है भी उन्होंने मिनिस्टर रेंदे होंगे जेडे जेडे फैसले होए आ प्रोपर सरकार उहदी जांच भी करूगी रिव्यू भी करूगी जिथे जिथे कोई गलत लगता होगा सरकार उन्हों बदलूगी ਸੰਨੀ ਸਾਹਿਬ ਦੇ ਵੀ ਲੱਗੇ ਪਵਨ ਕੁਮਾਰ ਬਾਂਸਲ ਜੀ ਦੇ ਵੀ ਲੱਗੇ ਤੇ ਉਹ ਤੇ ਦੇਖੋ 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 ਗੰਭੀਰਤਾ ਇੱਥੋਂ ਹੀ ਪਤਾ ਲੱਗ ਜਾਂਦੀ ਮਾਨਯੋਗ ਮੁੱਖ ਮੰਤਰੀ ਜੀ ਨੇ ਤਾਂ ਹੀ ਅਪੀਲ ਕਰਤੀ ਵੀ ਇਹ ਸਿਸਟਮ ਦੇਖੋ ਆਮ ਆਦਮੀ ਪਾਰਟੀ ਦੀ ਰਾਜਨੀਤੀ ਜਿਹੜੀ ਹੈ ਨਾ ਕਰਪਸ਼ਨ ਦੇ ਖਿਲਾਫ਼ ਪਰਿਵਾਰਵਾਦ ਦੇ ਖਿਲਾਫ਼ ਭਾਈ ਭਤੀਜਾਵਾਦ ਦੇ ਖਿਲਾਫ਼ ਇਹ ਬਿਲਕੁਲ ਸਪਸ਼ਟ ਏਜੰਡਾ ਔਰ ਇਹ 2014 ਤੋਂ ਜਦੋਂ ਦੇ ਅਰਵਿੰਦ ਕੇਜਰੀਵਾਲ ਜੀ ਦੇਸ਼ 'ਚ ਨਵੀਂ ਰਾਜਨੀਤੀ ਲੈ ਕੇ ਆਏ ਆ ਇਹ ਚੀਜ਼ਾਂ ਸਾਡੀ ਪਰੰਪਰਾ 'ਚ ਹੈ ਸਾਡੀ ਨੀਤੀ 'ਚ ਹੈ ਸੋ ਇਹਦੇ 'ਤੇ ਕੋਈ ਕੰਮ ਤੋਂ ਨਹੀਂ ਨਹੀਂ ਦੇਖੋ ਉਹਦੇ 'ਤੇ ਮਾਨਯੋਗ ਸਪੀਕਰ ਸਾਹਿਬ ਦਾ ਬਿਆਨ ਆ ਗਿਆ ਔਰ ਮੈਨੂੰ ਨਹੀਂ ਲੱਗਦਾ ਮੇਰਾ ਉਹ 'ਤੇ ਕੋਈ ਕਮੈਂਟ ਕਰਨਾ ਬਣਦਾ ਕਿਉਂਕਿ ਇਹ ਪ੍ਰੋਰੋਗੇਟਿਵ ਮਾਨਯੋਗ ਸਪੀਕਰ ਸਾਹਿਬ ਦਾ ਹੈ ਔਰ ਤੇ ਜਿਹੜਾ ਵੀ ਕਾਨੂੰਨ ਦੇ ਹਿਸਾਬ ਨਾਲ ਫੈਸਲਾ ਹੋਊਗਾ ਸਪੀਕਰ ਸੰਗਰੂਰ ਦੇਖੋ ਅਕਾਲੀ ਇਲੈਕਸ਼ਨ ਅਨਾਊਂਸ ਹੋਏ ਆ ਔਰ ਇਹਦੇ 'ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਸਾਰਾ ਪੰਜਾਬ ਇਸ ਗੱਲ ਨੂੰ ਮੰਨਦਾ ਵੀ ਹੈ ਔਰ ਇਸ ਗੱਲ ਦੀ ਹਾਮੀ ਵੀ ਭਰਦਾ ਹੈ ਵੀ ਪਿਛਲੇ 2 ਮਹੀਨਿਆਂ 'ਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਜੀ ਨੇ ਇਤਿਹਾਸਿਕ ਫੈਸਲੇ ਲਏ ਆ ਔਰ ਐਕਸ਼ਨ ਵੀ ਲਏ ਆ ਨੋਟ ਓਨਲੀ ਫੈਸਲੇ ਐਕਸ਼ਨ ਵੀ ਲਏ ਆ ਆਪਣਾ ਵੀ ਨਹੀਂ ਬਖਸ਼ਿਆ ਸੋ ਸੰਗਰੂਰ ਦੇ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਵੱਧ ਚੜ੍ਹ ਕੇ ਇਲੈਕਸ਼ਨ ਵੀ ਲੜੂਗੀ ਔਰ ਉਹਦੇ ਕੈਂਡੀਡੇਟ ਦਾ ਫੈਸਲਾ ਪਾਰਟੀ ਹਾਈ ਕਮਾਂਡ ਔਰ ਪਾਰਟੀ ਦੀ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਉਹ ਕਰੂਗੀ ਔਰ ਬਹੁਤ ਜਲਦੀ ਕਰੂਗੀ ਖਾਨ ਸਾਹਿਬ ਵਨ ਆਫ ਦਾ ਆਈਕਲ ਵਨ ਪੈਨਸ਼ਨ ਇੱਕ ਚੰਗਾ ਫੈਸਲਾ ਹੈ ਸਾਰੀ ਪੋਲੀਟੀਕਲ ਪਾਰਟੀ ਨੇ ਸਰਾਇਆ ਪਰ ਕੀ ਸਰਕਾਰ ਨੂੰ ਪਤਾ ਨਹੀਂ ਸੀਗਾ ਕਿ ਗਵਰਨਰ ਕੋਲ ਫਾਈਲ ਜਾ ਕੇ ਲਟਕ ਜੂਗੀ ਉਹਨੂੰ ਸਰਕਾਰ ਤੋਂ ਵਿਧਾਨ ਸਭਾ 'ਚ ਨਹੀਂ ਲੈ ਕੇ ਆਈ ਸਰਕਾਰ ਨਹੀਂ ਇਹ ਤਾਂ ਹੁਣ ਇਹਨੂੰ ਕਲੈਰਿਟੀ ਲੈ ਲਿਓ ਹੁਣ ਅਤੇ ਚਲਾ ਵੀ ਦਿਓ ਮੇਰੀ ਬੇਨਤੀ ਹੈ ਦੇਖੋ ਸਰਕਾਰ ਦੀ ਮੰਸ਼ਾ ਇਹ ਆ ਵੀ ਜਿਹੜੀ ਲੁੱਟ ਖਸੁੱਟ ਹੋ ਰਹੀ ਸੀ ਔਰ ਡਿਸਕ੍ਰਿਮੀਨੇਸ਼ਨ ਸੀ ਸੋਸਾਇਟੀ 'ਚ ਅਸਮਾਨਤਾ ਦਾ ਭਾਵ ਸੀ ਇੱਕ ਆਮ ਇੰਪਲੋਈ 'ਤੇ ਇੱਕ ਪੈਨਸ਼ਨ ਲਵੇ ਅਤੇ MLA ਜਿਹੜੇ ਆ ਉਹ 9-9 10-10 ਪਤਾ ਨਹੀਂ ਕਿੰਨੀਆਂ ਪੈਨਸ਼ਨਾਂ ਉਹ ਦੋਨਾਂ ਚੀਜ਼ਾਂ ਨੂੰ ਬੰਦ ਕਰਨ ਵਾਸਤੇ ਆਮ ਆਦਮੀ ਪਾਰਟੀ ਨੇ ਬਿਫੋਰ ਇਲੈਕਸ਼ਨ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ ਔਰ ਕਿਉਂਕਿ ਜਿੰਨਾ ਚਿਰ ਸੈਸ਼ਨ ਨਹੀਂ ਲੱਗਦਾ ਅਤੇ ਸਰਕਾਰ ਦਾ ਕੋਈ ਫੈਸਲਾ ਆਰਡੀਨੈਂਸ ਦੇ ਰਾਹੀਂ ਹੋ ਸਕਦਾ ਹੈ ਤਾਂ ਸਰਕਾਰ ਨੇ ਆਰਡੀਨੈਂਸ ਜਾਰੀ ਕਰਤਾ ਸੀ ਅਤੇ ਅੱਜ ਮਾਨਯੋਗ ਜਿਹੜੇ ਰਾਜਪਾਲ ਗਵਰਨਰ ਸਾਹਿਬ ਹੈ ਉਹਨਾਂ ਨੇ ਇਹੀ ਉਹਦੇ 'ਤੇ ਸਰਕਾਰ ਨੂੰ ਹਦਾਇਤ ਦਿੱਤੀ ਹੈ ਵੀ ਹੁਣ ਕਿਉਂਕਿ ਸੈਸ਼ਨ ਆ ਰਿਹਾ ਅਗਰ ਆਰਡੀਨੈਂਸ ਦੀ ਵੀ ਉੱਦਾਂ ਬੁਨਿਆਦ ਵੀ 6 ਮਹੀਨੇ ਹੀ ਹੁੰਦੀ ਹੈ 6 ਮਹੀਨੇ ਦੇ ਅੰਦਰ ਅੰਦਰ ਸਾਨੂੰ ਫਿਰ ਵੀ ਬਿੱਲ ਲੈ ਕੇ ਆਉਣਾ ਪੈਣਾ ਸੀ ਸੋ ਇਹ ਕੋਈ ਰੂਟੀਨ ਦਾ ਮੈਟਰ ਹੈ ਸਰਕਾਰ ਦੀ ਉਹੀ ਮੰਸ਼ਾ ਇੱਕ MLA ਇੱਕ ਪੈਨਸ਼ਨ ਔਰ ਆਉਣ ਵਾਲੇ ਸੈਸ਼ਨ 'ਚ ਇਹ ਬਿੱਲ ਆਊਗਾ ਔਰ ਕਾਨੂੰਨੀ ਜਿਹੜਾ ਜਾਮਾ ਇਹਨੂੰ ਪਹਿਨਾ ਦਿੱਤਾ ਸੋਰੀ मुझे लगता है इस पे तो स्पीकर साहब ही कोई कमेंट कर सकते हैं जो उनका डिस्क्रिप्शन है क्या रहेगा इस पे तो मेरा जी कैंडिडेट पार्टी डिसाइड करेगी पार्टी की सुप्रीम लीडरशिप और पॉलिटिकल अफेयर्स कमेटी बहुत जल्दी इस पे फैसला इस पे भी पार्टी फैसला ले लेगी अभी इसका टाइम है देखो हजे पार्टी ने देखो कोई फैसला नहीं लिया मतलब आप अफवाहों के सारे जिम्मेवार मेरी बेनती सारे ही जिम्मेवार सारे अदारे हो आप मतलब तिल का तूल बना दो एवं बात का बतंगड़ ना बनाइए हजे किसी तरह का पार्टी ने कोई फैसला नहीं लिया कैंडीडेट बारे जदों भी पार्टी फैसला लूगा मीडिया नूं दस्सेगा ਪਾਰਟੀ ਪਾਰਟੀ ਦੀ ਪਾਲਿਸੀ ਤੇ ਮੈਂ ਕਹਿ ਰਿਹਾ 2014 ਤੋਂ ਜਿਹੜੀ ਅਸੀਂ ਤੇ ਉਰਤੇ ਪੈਰਾ ਦੇ ਰਹੇ ਹਾਂ ਤੇ ਉਰਤੇ ਪੈਰਾ ਦੇਣਾ ਪਾਰਟੀ ਦੀ ਪਾਲਿਸੀ ਤੇ ਮੇਰਾ ਮੇਰਾ ਪਹਿਲਾ ਕੁਐਸਚਨ ਵੀ ਪਾਰਟੀ ਦੀ ਪਾਲਿਸੀ ਤੇ ਜਿੱਦਾਂ ਕਿ ਕੇਜਰੀਵਾਲ ਦੀ ਪਾਲਿਸੀ ਕੀ ਹੈ ਕਰਪਸ਼ਨ ਫ੍ਰੀ ਭਗਵੰਤ ਮਾਨ ਦੀ ਪਾਲਿਸੀ ਹੈ ਕਰਪਸ਼ਨ ਫ੍ਰੀ ਤੇ ਵਿਜੇ ਸਿੰਘ ਸੌਰੀ ਸਿੰਗਲਾ ਸਾਹਿਬ ਤੇ ਪਾਰਟੀ 'ਚ ਰਹਿਣ ਦਾ ਫੈਸਲਾ ਹਾਲੇ ਤੱਕ ਕਿਉਂ ਨਹੀਂ ਲਿਆ ਨਹੀਂ ਨਹੀਂ ਮੈਂ ਕਦੋਂ ਕਹਿ ਰਿਹਾ ਕਿ ਨਹੀਂ ਮੈਂ ਮੇਰੀ ਗੱਲ ਐਜ਼ ਅ ਕੈਬਨਿਟ ਮਿਨਿਸਟਰ ਉਹਨਾਂ ਨੇ ਕਰਪਸ਼ਨ ਕੀਤੀ ਸੀ ਲਿਆ ਫੈਸਲਾ ਨਾਲ ਦੀ ਨਾਲ
ਹੁਣ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਆਉਣ ਵਾਲੇ ਟਾਈਮ ਤੇ ਇਹਤੇ ਵੀ ਪਾਰਟੀ ਦਾ ਇੱਕ ਜਿਹੜੀ ਬਾਡੀ ਆ ਡਿਸੀਜਨ ਮੇਕਿੰਗ ਬਾਡੀ ਆ ਪੋਲੀਟੀਕਲ ਅਫੇਅਰਸ ਕਮੇਟੀ ਆ ਸੰਗਠਨ ਦਾ ਇੱਕ ਡਿਸਿਪਲਿਨ ਹੁੰਦਾ ਹੈ ਸੰਗਠਨ ਦਾ ਇੱਕ ਤਰੀਕਾ ਹੈ ਕੰਮ ਕਰਨ ਦਾ ਉਹਦੇ ਹਿਸਾਬ ਨਾਲ ਲਊਗਾ ਲੇਕਿਨ ਕੰਪਰੋਮਾਈਜ਼ ਕੋਈ ਨਹੀਂ ਬਹੁਤ ਬਹੁਤ ਸ਼ੁਕਰੀਆ ਇਹ ਪ੍ਰੋਰੋਗੇਟਿਵ ਮਾਣਯੋਗ ਮੁੱਖ ਮੰਤਰੀ ਜੀ ਦਾ ਹੈ ਇਹਦੇ 'ਤੇ ਜੋ ਵੀ ਫੈਸਲਾ ਹੋਣਾ ਮੁੱਖ ਮੰਤਰੀ ਜੀ ਨੇ ਲੈਣਾ ਬਹੁਤ ਬਹੁਤ ਧੰਨਵਾਦ